जी हाँ जनाब, हमें ज्वाइन किया है बाबा मोहम्मद अकबर साहब ने। कोई हमारे सुनने वालों के लिए वे कोई ओपरी शख्सियत नहीं है, साढ़े अपने ही हैं। तो आ गया मैं उन्होंने नाल गल करन वास्ते, उस सहूलतकारी यानी पंजाबी दे विच सादा सादा पोले पोले ते अच्छे अच्छे अंदाज ना गहरियां गहरियां रमज़ां आलियां ते बरीकी आलियां ते मारफत आलियां गल्लां करन वास्ते। बाबा जी तानू मैं खुशामदीद कहना चाहना। बिस्मिल्लाह जी, अस्सलाम वालेकुम। वालेकुम अस्सलाम, किदां ठीक ठाक? हां जी शुक्र अल्हम्दुलिल्लाह, अल्लाह दा बड़ा एहसान है। अज ते चिट्टे हेडफोन ना चिट्टी दाढ़ी ते चिट्टा सूट, क्या कमाल कर रहे हो। अज तुसी नज़म फरमाई उन बड़ी खूबसूरत सी, कभी मायूस मत होना। यही बुजुर्गां ने दीन दा कौल रहा कि उहदी रहमत तो मायूस नहीं होना जी। हर वक्त तो ताडे दिलां दे हाल नूं, ताडे दिलां दे विच अंदर मौजूद हर शै नूं जानदा, वह वाकफ है। मायूसी खुद कहा भी मेरे तो दूर कर दी, ये गुनाह है, कुफर है। मायूसी नहीं होनी चाहिए किसी वक्त भी, जदों भी उहदी ते हर वक्त ही रहमत की छल वजदी रही। वाह वाह वाह, हर वक्त उहदी रहमत की छल आ। सब तो खूबसूरत उहदी छल आ कि दुनिया ते इन्ने जानवर परिंदे बने आ, सानू ने आला इंसाना चो बनाया ते हुक्म सी कि तू हजरत इंसान बन के चले। लेकिन किरदार ऐसा रखी कि हजरत इंसान बने, ऐसा किरदार ना करी कि तेरे नालों डंगर बेहतर हो जाए। वाह वाह, उन्होंने नालों में जाता रहे। तो मैं बहुत ही खुशी के नाल जिहड़ी तुसी नज़म बोली है इहदा इन्ना चाह कीता कुछ अवाम के नाल इन्नी मुहब्बत ना बोलना, अखलाक ना, और उन्होंने अच्छी बात का दर्स देना, किसी भुले नू सीधी राह पाना, मेरे दिल च करमान है। अगर तुसी इजाजत दियो तो मैं पूरा कर सकदा जी। मैनू तो पहले अपना अरमान तो दसो, फिर इजाजत दे सकदा मैं कुछ। बाबा ये नहीं सकता, ये क्या है? ये तो एक माला है। वाह वाह जी, बाबा एक माला लेकर आए हैं। माला नहीं है ये, सारा मेरा खलूस है, मेरा दिल है। बहुत शुक्रिया जी, एक एक सेकंड के लिए जरा रेडियो से इजाजत लेकर। बहुत अच्छे ये उजैर साहब, तुसी भी बहुत अच्छे जी, तुहाडा प्रोग्राम अच्छा, तुहाडा मिजाज अच्छा, और अल्लाह करे आवाम पसंद कर दी है, अल्लाह दी जात पाक इन्हूं मजीद तरक्की अता करे, तुहानूं इन्नी इज्जत अता फरमाए। आमीन सुमा आमीन। बाबा जी ने जनाब ये वक्फा लेकर जो अरमान इन्होंने पूछा तो उन्होंने ये माला एक मेरे गले में डाल दी। मुझे बिल्कुल नहीं पता था कि ये बाबा जी अपने साथ माला लेकर आए हैं और अपने साथ अपने दिल में एक अरमान भी लेकर आए हैं कि इस माला को मेरे गले में डालना है। मैं इसका बहुत बहुत शुक्रिया अदा करता हूँ कि आपने इस मोहब्बत और प्यार से देखा और इस तरह से आपने आज अपने दिल की चाहत पूरी की कि मेरा दिल जो है वो भर आया। ये माला जी मेरी कले की तरफों नहीं, ये जिन्नी भी सुनने वाली आवाम है सारे की तरफों। थैंक यू वेरी मच बाबा जी, बहुत बहुत शुक्रिया सुनने वालों की तरफों। अज दे करिए फिर प्रोग्राम दा आगाज अगे जी। बिस्मिल्लाह जी, बाबा जी थोड़ी जी यारी ते रोशनी पा दियो। अज यारी की है, यार होना की है, मकारी की है ते यारी की है? ओ मैं अगे भी एक दो दफा शेर बोलिया कि ख्वाजा गुलाम फरीद कोट मिटन शरीफ वाले, उन्होंने एक मकाम ते फरमाया कि एक मिलदे पर दिलों नहीं मिलदे, एक मिलदे पर दिलों नहीं मिलदे, उत्तों मलावन नित सीने, वखरियां होके करन बराइयां, ओ हुंदे यार कमीने, यार ते कई कई साल नहीं मिलदे जे अंदरों होन नगीने। गुलाम फरीदा उत्थे डोल दे खून जिथे यार दे डुलन पसीने। वाह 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 वाह, दोस्ती दा मकसद हैगा दुख मंडाना। कोल रह के भी अगर वो मन दा साफ नहीं ना ते वो कोल नहीं आंदा। हाय हाय, ते जे अच्छा दोस्त है ना, दिलों साफ आ, मुखलस आ, ते भावे वो कराची है ते दूसरे मुल्क च भी ना, वो अपने दिल दे अंदर वसन डिया हुंदा। बिल्कुल सही कह रहे हो। हाँ जी, दोस्ती दे मुराद ये हैगा कि एक दूसरे दे दुख सुख दा भाईवाल बन जाना। देखो फकीरी दरवेशी है ना अजकल, ते बाबा जी दोस्ती दा मतलब आ एक दूसरे दे अपने मफादात दा तहफुज करना। ज़ाहिर साहब दोस्ती असल जड़ी ना दरवेश ने निभाई है अल्लाह नाल। वाह वाह, क्योंकि वली अल्लाह दे मराद ये है कि अल्लाह दा दोस्त, ते दोस्त वो ही हुंदा जड़ा ना दोस्त दोस्त दा राजदान हो जांदा है। अपना दुख सुख हर शाय जड़ी है ना
ਉਹ ਆਪਣੇ ਯਾਦ ਦੇ ਨਾਮੇ ਲਾ ਛੱਡਦਾ। ਆ ਹੁਣੇ ਹੁਣੇ ਤੁਸੀਂ ਫਰਮਾਇਆ ਕਿ ਮਾਯੂਸ ਮਤ ਹੋਣਾ, ਔਰ ਮੈਂ ਇਸ ਬਾਤ 'ਤੇ ਇਤਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ ਕਿ ਹਕੀਕਤ ਇਹ ਆ, ਦਰਵੇਸ਼ਾਂ ਬੱਲੀਆਂ ਦਾ ਵੀ ਇਹੀ ਪੈਗਾਮ ਰਿਹਾ ਕਿ ਆਪਣੇ ਮਾਲਕ ਕੋਲੋਂ ਮਾਯੂਸੀ ਜਿਹੜੀ ਹੈ ਨਾ, ਇਹ ਪਰਾਂ ਕਰ ਲਓ ਆਪਣੇ ਅੰਦਰੋਂ, ਉਹਨੂੰ ਹਰ ਵੇਲੇ ਇੰਨਾ ਕਰੀਬ ਜਾਣੋ ਕਿ ਤੁਹਾਡੀ ਇੱਕ ਇੱਕ ਸਾਂਸ ਦੇ ਨਾਲ ਮਾਲਕ ਚੱਲ ਰਿਹਾ। ਨਿਜ਼ਾਮੇ ਕੁਦਰਤ ਆ, ਹੋਂਟ ਬੰਦ ਕਰਕੇ ਸਾਹ ਲਈਏ ਨਾ, ਅੰਦਰ ਜਾਂਦਾ ਤੇ ਅੱਲਾ ਹੁੰਦਾ, ਬਾਹਰ ਆਉਂਦਾ ਤੇ ਹੂ ਹੁੰਦਾ। ਲੇਕਿਨ ਇਹਨੂੰ ਕਸਰਤ ਨਾਲ ਅਪਣਾਉਣਾ ਸੀ ਜੀ ਬਾਬੇ। ਅਪਣਾ ਲਿਆ ਤੇ ਹਜ਼ਰਤ ਇਨਸਾਨ ਬਣ ਗਿਆ, ਨਹੀਂ ਅਪਣਾਇਆ ਤੇ ਸਾਹ ਤੇ ਮੱਝ ਨੂੰ ਵੀ ਆ ਰਿਹਾ, ਦਿਨ ਨੂੰ ਵੀ ਆ ਰਿਹਾ, ਫਰਕ ਤਾਂ ਕੋਈ ਨਹੀਂ ਹੈ। ਇਹਨੂੰ ਹਜ਼ਰਤ ਇਨਸਾਨ ਬਣਾਇਆ, ਸਭ ਤੋਂ ਆਲਾ ਬਣਾਇਆ, ਕਾਇਨਾਤ ਤੇ ਜੋ ਕੁਝ ਵੀ ਬਣਿਆ ਨਾ ਇਨਸਾਨ ਵਾਸਤੇ ਬਣਿਆ, ਇਨਸਾਨ ਸਿਰਫ ਅੱਲਾ ਵਾਸਤੇ ਬਣਿਆ। ਉਹਨੇ ਕਿਹਾ ਮੈਂ ਤੈਨੂੰ ਆਪਣੇ ਲਈ ਬਣਾਇਆ, ਤੇਰੀ ਵੈਲਿਊ ਇੰਨੀ ਆ, ਫਿਦਾ ਹੋਇਆ, ਆਦਮ ਅਲੈਹਿ ਸਲਾਮ ਨੂੰ ਬਣਾਇਆ, ਫਰਿਸ਼ਤਿਆਂ ਨੂੰ ਹੁਕਮ ਦਿੱਤਾ ਸਜਦਾ ਕਰੋ, ਅਗਰ ਇਹਦੀ ਪੂਜਾ ਨਹੀਂ ਸੀ ਹੋਣੀ, ਇਹ ਸੂਰਤ ਨੂੰ ਨਹੀਂ ਸੀ ਮੰਨਣਾ, ਤੇ ਫਿਰ ਸਜਦਾ ਕਿਉਂ ਕਰਾਇਆ? ਉੱਥੇ ਕੋਈ ਮੁਨਕਰ ਵੀ ਹੋ ਗਿਆ, ਫਰਮਾਨ ਇਹ ਵੀ ਹੋਇਆ, ਇਨ ਅੱਲਾ ਖਾਲਕਾ ਆਦਮ ਅਲਾ ਸੂਰਤੇ ਹੀ, ਐ ਆਦਮ ਮੈਨੇ ਤੁਮ ਪਰ ਔਰ ਤੇਰੀ ਔਲਾਦ ਪਰ ਅਹਿਸਾਨ ਕੀਆ ਕਿ ਆਪਣੀ ਸੂਰਤ ਬਖਸ਼ ਦੀ। ਜਦੋਂ ਜ਼ਾਤ ਨੇ ਇਹ ਫਰਮਾ ਦਿੱਤਾ ਤੇ ਫਿਰ ਅਸੀਂ ਕੌਣ ਹੁੰਦੇ ਸੂਰਤ ਦੀ ਨਾ ਮੁਹੱਬਤ ਕਰਨ ਵਾਲੇ, ਨਾ ਪਿਆਰ ਕਰਨ ਵਾਲੇ? ਵਾਹ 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 ਬਾਬਾ ਜੀ, ਕਿਸ ਬਰੀਕੀ ਦੇ ਨਾਲ ਤੁਸੀਂ ਅੱਜ ਪਿਆਰ ਔਰ ਸੂਰਤ ਸਮਝਾਈ ਹੈ, ਮਜ਼ਾ ਆ ਗਿਆ। ਕਿਉਂਕਿ ਮੇਰੇ ਖਿਆਲ ਸੁਣਨ ਵਾਲੇ ਔਰ ਦੇਖਣ ਵਾਲੇ ਦੋਨ ਉਹ ਵੀ ਮਜ਼ਾ ਲੈ ਰਹੇ ਹੋਣਗੇ ਇਸ ਕੈਫੀਅਤ ਦਾ। ਇਹ ਸੂਰਤ ਜਿਹੜੀ ਹੈ ਨਾ ਜੀ, ਮਹਿਸੂਸ ਕਈ ਵਾਰ ਹੋਇਆ, ਵੇਖੋ ਕੁਰਾਨ ਪਾਕ ਦੇ 30 ਸਿਪਾਰਿਆਂ 'ਚ ਇੰਨੀਆਂ ਸੂਰਤਾਂ, ਕਦੀ ਗੌਰ ਕੀਤਾ ਕਿ ਸੂਰਤਾਂ ਹੀ ਸੂਰਤਾਂ ਨੂੰ ਪੜ੍ਹਨ ਡਈਆਂ? ਵਾਹ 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 ਵਾਹ, ਕਿਆ ਬਾਤ ਹੈ! ਸੂਰਤਾਂ ਇੱਕ ਲਫ਼ਜ਼ ਜਿਹੜਾ ਹੈ ਨਾ ਜੀ ਜੀ ਬਾਬਾ, ਉਹਨੂੰ ਮਾਲਕ ਨੇ ਇੱਕ ਸੂਰਤ ਬਣਾ ਦਿੱਤਾ, ਔਰ ਇੱਕ ਇੱਕ ਪੜ੍ਹਨ ਵਾਲਾ ਵੀ ਇੱਕ ਸੂਰਤ ਆ। ਕਲਮਾ ਤੈਯਬਾ, ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ। ਦੇਖੋ ਬੜਾ ਰਾਜ਼ ਹੈ ਇਸ ਕਲਮੇ ਦੇ ਵਿੱਚ ਮਾਲਕ ਖਾਲਕ ਦਾ, ਲੇਕਿਨ ਗੌਰ ਕਰੀਏ ਕਿ ਪੂਰੇ ਕਲਮੇ ਦੇ ਵਿੱਚ ਨਾ ਉੱਪਰ ਨੁਕਤਾ ਨਾ ਥੱਲੇ ਨੁਕਤਾ, ਪੂਰਾ ਕਲਮਾ ਨੁਕਤੇ ਤੋਂ ਬਗੈਰ ਆ, ਔਰ ਜ਼ੇਰਾਂ ਜ਼ਬਰਾਂ ਤੋਂ ਵੀ ਸਾਫ਼। ਇਹਦੀ ਸ਼ਹਾਦਤ ਦੂਸਰਾ ਕਲਮਾ ਦੇ ਰਿਹਾ, ਸ਼ਹਾਦਤਾਂ ਦਿੱਤੀਆਂ ਜਾ ਰਹੀਆਂ। ਐਂਡ ਕੀ ਨਿਕਲਦਾ ਹੈ ਕਿ ਇਨਸਾਨ ਅਗਰ ਆਪਣੇ ਹੋਣੇ 'ਚ ਆ ਗਿਆ ਨਾ, ਤਾਂ ਨਹੀਂ ਇਹਦਾ ਹੋਣਾ ਗਲਤ ਆ, ਇਹ ਹਰ ਵਕਤ ਜਾਣੇ ਕਿ ਮੇਰਾ ਹੋਣਾ ਗਲਤ ਆ ਔਰ ਜ਼ਾਤ ਦਾ ਹੋਣਾ, ਅੱਲਾਹ ਦਾ ਹੋਣਾ ਸੱਚ ਆ। ਜੋ ਸੱਚ ਆ ਨਾ ਉਹਨੂੰ ਤਸਲੀਮ ਕਰ ਲਈਏ ਯਾਰ। ਖਾਂ ਨੂੰ ਮੁਸੀਬਤ ਆ ਗਈ, ਕਹਿ ਦਿੰਦੇ ਬੜਾ ਮੰਦਾ ਯਾਰ, ਪਤਾ ਨਹੀਂ ਕੀ ਗੱਲ ਆ, ਕੀ ਹੋ ਗਿਆ, ਕੁਛ ਵੀ ਨਹੀਂ ਹੋਇਆ, ਕੀ ਰੁਕ ਗਿਆ? ਉਹ ਮੰਦਾ ਨਹੀਂ ਆਇਆ, ਉਹ ਤੁਹਾਡਾ ਰਿਜ਼ਕ ਜਮ੍ਹਾਂ ਹੋ ਰਿਹਾ, ਅੱਲਾਹ ਨੇ ਦੇਣਾ ਹੀ ਦੇਣਾ। ਕਦੀ ਕਿਸੇ ਦਾ ਨਿਜ਼ਾਮ ਰੁਕਿਆ? ਕਦੀ ਕੋਈ ਪੰਛੀ, ਕੋਈ ਪਰਿੰਦਾ, ਕੋਈ ਜਾਨਵਰ, ਕੋਈ ਵੀ ਮਾਲ ਡੰਗਰੇ ਯੇ ਵੋ, ਕਦੀ ਕਿਸੇ ਨੂੰ ਭੁੱਖਾ ਨਹੀਂ ਕੋਈ ਵੀ ਸੁੱਤਾ? ਮਾਲਕ ਕਿਸੇ ਨਾ ਕਿਸੇ ਰੂਪ ਦੇ ਉੱਤੇ ਨਾ ਉਹਨੂੰ ਖੁਆ ਕੇ ਸੁਆਉਂਦਾ, ਅਤੇ ਸਾਨੂੰ ਤਾਂ ਮਾਲਕ ਨੇ ਵੈਸੇ ਹੀ ਨਿਕਾਲਾ ਬਣਾਇਆ। ਉਹਨੇ ਕਿਹਾ ਮੈਂ ਹਰ ਸ਼ਾਇ ਬਣਾਈ ਤੇਰੇ ਲਈ। ਮੈਂ ਸ਼ਾਇਦ ਪਿਛਲੀ ਦਫ਼ਾ ਵੀ ਇੱਕ ਗੱਲ ਕੀਤੀ ਸੀ ਕਿ ਮੇਰੇ ਕੁਛ ਦੋਸਤ ਬੈਠੇ, ਇਨਸਾਨ ਹੋਣ ਦੀ ਬਾਤ ਹੋਈ ਕਿ ਇਹਦਾ ਰੱਜ ਨਹੀਂ ਆਉਂਦਾ ਇਹਦੇ ਅੰਦਰ, ਅੱਲਾਹ ਤਾਲਾ ਨੇ ਨਫਸ ਵੀ ਬਹੁਤ, ਖਾਹਿਸ਼ਾਤ ਬਹੁਤ ਜ਼ਿਆਦਾ ਦਾਖਲ ਡਾਢੀਆਂ ਪਈਆਂ ਜੀ ਬਾਬੇ। ਇੱਕ ਆਦਮੀ ਖੋਤਾ ਰੇੜੀ ਲੈ ਕੇ ਨਾ ਸਾਰੀ ਦਿਹਾੜੀ ਮਜ਼ਦੂਰੀ ਕਰਦਾ, ਉਹ ਖੋਤੇ ਨੂੰ ਥੱਲਿਓਂ ਵੀ ਬੰਨਿਆ, ਉੱਪਰੋਂ ਵੀ ਬੰਨਿਆ, ਅੱਖਾਂ ਅੱਗੇ ਵੀ ਅੱਗੋਂ ਪਿੱਛੋਂ, ਆਇਆ ਉਹਨੂੰ ਰੇੜੀ 'ਚ ਜਕੜਿਆ ਪਿਆ, ਉਹਦੇ 'ਤੇ ਬੋਰੀਆਂ ਲੱਦਦਾ, ਉਹ 'ਤੇ ਆਪ ਵੀ ਬਹਿੰਦਾ, ਉਹਨੂੰ ਤੋਰਦਾ, ਉਹਨੂੰ ਸੋਟੀਆਂ ਵੀ ਮਾਰਦਾ, ਉਹਦੀਆਂ ਸੋਟੀਆਂ ਵੀ ਖਾਂਦਾ ਜੀ। ਸਾਰੇ ਦਿਨ ਦੇ ਵਿੱਚ ਉਹ 1500 ਰੁਪਇਆ ਕਮਾ ਕੇ ਲਿਆ, ਆ ਕੇ ਤੇ ਉਹਨੇ 150 ਰੁਪਇਆ ਖੋਤੇ ਨੂੰ ਪਾਇਆ, ਤੇ ਖੋਤਾ ਉਹਦੀ ਬੇਵਸੀ 'ਤੇ ਹੱਸਦਾ, ਹੱਸ ਕੇ ਕਹਿੰਦਾ ਕਿ ਤੂੰ ਮੈਨੂੰ 150 ਰੁਪਇਆ ਪਾ ਕੇ ਚੱਲਿਆ, ਮੈਂ ਇੰਨੇ ਦਾ ਹੀ ਬੰਜਾਰਾ ਵਾਂ, ਤੂੰ 1350 ਰੁਪਇਆ ਲੈ ਕੇ ਅੰਦਰ ਜਾ, ਤੇਰੀ ਪੂਰੀ ਫੇ ਵੀ ਨਹੀਂ ਪੈਣੀ, ਤੂੰ ਫੇਰ ਵੀ ਕਹਿਣਾ ਮੇਰੀ ਆਹ ਜ਼ਰੂਰਤ ਅਜੇ ਰੁਕ ਗਈ ਹੈ। ਮੇਰੀ 150 'ਚ ਪੂਰੀ ਹੋ ਗਈ, ਮੈਂ ਥੱਕ ਗਿਆ ਨਾ, ਇੱਕ ਪਲਸੇਟ ਆਇਆ ਨੂੰ ਮਾਰੂੰ, ਇੱਕ ਆਇਆ ਨੂੰ ਮਾਰੂੰ, ਅੱਲਾ ਨੇ ਮੈਨੂੰ ਰੁੱਖ ਇੱਕ ਐਸੀ ਇਹਨੇ ਕਿ ਤਰੀਕਾ ਦਿੱਤਾ, ਮੇਰਾ ਥਕੇਵਾਂ ਉਹਨੇ ਲਾ ਦੇਣਾ, ਸਵੇਰ ਨੂੰ ਮੈਂ ਫੇਰ ਤਿਆਰ, ਮੈਂ 150 'ਚ ਰਾਜ਼ੀ ਹਾਂ, ਤੂੰ 1350 'ਚ ਵੀ ਨਹੀਂ ਰਾਜ਼ੀ। ਬੜੀ ਬਰੀਕ ਗੱਲ ਕੀਤੀ ਜੇ ਬਾਬੇ, ਬਹੁਤ ਅੱਛੀ ਗੱਲ। ਸੋਸ਼ਲ ਮੀਡੀਆ ਇਸ ਗੱਲ ਦੀ ਕਦਰ ਕਰਨਾ, ਚੈੱਕ ਕਰਨਾ, ਗੌਰ ਕਰਨਾ, ਔਰ ਬਾਬੇ ਦੀਆਂ ਗੱਲਾਂ ਦੇ ਵਿੱਚ ਧਿਆਨ ਪਾਉਣਾ ਥੋੜਾ ਜਿਹਾ ਜੀ ਬਾਬੇ। ਜਦੋਂ ਵੀ ਸਭ ਤੋਂ ਅੱਛਾ ਕੰਮ ਪਤਾ ਕੀ ਹੈ ਜੀ? ਬਿਹਤਰੀਨ ਅਮਲ ਜਿਹਨੂੰ ਮੈਂ ਪ੍ਰੈਕਟੀਕਲ ਦੇਖਿਆ, ਹਰ ਵਕਤ ਕਿਸੇ ਦੀ ਭਲਾਈ ਸੋਚਦੇ ਰਹਿਣਾ। ਕਿਆ ਬਾਤ! ਅਗਰ ਅਸੀਂ ਕਿਸੇ ਦੀ ਭਲਾਈ ਸੋਚਾਂਗੇ ਨਾ,
ਤੇ ਅੱਲਾ ਸਾਡੀ ਭਲਾਈ ਆਪੇ ਕਰੂ, ਲੇਕਿਨ ਇਸ ਨੀਅਤ ਤੇ ਕੰਮ ਨਹੀਂ ਅੱਛਾ ਕਰਨਾ ਕਿ ਲਓ ਜੀ ਮੈਂ ਆਹ ਕਰੂੰਗਾ ਤੇ ਮੈਨੂੰ ਇਹ ਜੰਨਤ ਮਿਲੂ, ਉਹ ਤੇ ਫਿਰ ਇਹਦੀ ਗਰਜ ਹੋ ਗਈ। ਇਸ ਨੀਅਤ ਤੇ ਕਰੋ ਕਿ ਜੰਨਤ ਨਾ ਦੇ, ਜੰਨਤ ਭਾਵੇਂ ਨਾ ਮਿਲੇ ਜੰਨਤ ਵਾਲਾ ਮਿਲ ਜਾਏ। ਵਾਹ ਵਾਹ, ਜਿਹਨੂੰ ਜੰਨਤ ਵਾਲਾ ਮਿਲ ਜਾਏ ਨਾ, ਮਗਰ ਜੰਨਤ ਦੀ ਕਮੀ ਨਹੀਂ ਰਹਿ ਜਾਂਦੀ। ਯਾਨੀ ਮਫਾਦਾਤ ਤੋਂ ਬਾਲਾ ਤਰ ਹੋ ਕੇ, ਬਾਹਰ ਸ਼ੱਕ ਗਰਜ ਤੋਂ ਨਾ ਪਾਕ ਹੋ ਕੇ ਜੀ ਉਹਦੇ ਨਾਲ, ਔਰ ਇਹੀ ਪਿਆਰ ਆ। ਇਸੇ ਤਰ੍ਹਾਂ ਹੀ ਅਗਰ ਇਸ ਤਰ੍ਹਾਂ ਅੱਲਾ ਨਾਲ ਪਿਆਰ ਕੀਤਾ, ਕਿਸੇ ਨੇ ਅੱਲੇ ਨਾਲ ਦੋਸਤੀ ਨਿਭਾਈ ਆ, ਫਿਰ ਉਹਨੂੰ ਵਲੈਤ ਦਾ ਰੁਤਬਾ ਤਾਂ ਹੋ ਗਿਆ, ਉਹ ਹਜ਼ਰਤ ਇਨਸਾਨਾਂ ਦੇ ਵਿੱਚ ਦਾਖਲ ਹੋ ਗਿਆ। ਅਤੇ ਮਾਲਕ ਸਾਨੂੰ ਤਫੀਕ ਦੇ ਕਿ ਅਸੀਂ ਵੀ ਕਿਤੇ ਐਵੇਂ ਹਰਾਮ ਮੌਤ ਨਾ ਮਰ ਜਾਈਏ, ਅਸੀਂ ਵੀ ਅੱਲਾ ਦੇ ਦੋਸਤਾਂ 'ਚ ਸ਼ਾਮਿਲ। ਅੱਲਾ ਦੇ ਦੋਸਤਾਂ ਸ਼ਾਮਿਲ ਜੀ, ਵਾਹ ਬਾਬਾ, ਬਹੁਤ ਖੂਬਸੂਰਤ ਬਾਤ। ਬਾਬਾ ਅੱਜ ਵੀ ਕੋਈ ਅੱਲਾ ਦੇ ਦੋਸਤ ਹੈ ਨਾ ਦੁਨੀਆ? ਜੀ ਬਿਲਕੁਲ ਹੈ ਨੇ ਅੱਲਾ ਤਾਲਾ, ਲੇਕਿਨ ਇੱਕ ਚੀਜ਼ ਹੈ ਵਾ, ਦਰਵੇਸ਼ ਹੁਣ ਵੀ ਨੇ, ਉਹਦੇ ਵਾਸਤੇ ਜਦੋਂ ਦਰਵੇਸ਼ ਨੂੰ ਪਛਾਣਨਾ ਦੇਖਣਾ ਨਾ, ਉਹਦੇ ਲਈ ਪਹਿਲਾਂ ਆਪਣੀ ਮੈਂ ਮਾਰਨੀ ਪੈਣੀ, ਫਿਰ ਇਹਨੂੰ ਦਰਵੇਸ਼ ਨਜ਼ਰ ਆਏਗਾ ਕਿ ਕੌਣ ਕੌਣ ਦਰਵੇਸ਼ ਆ ਔਰ ਕੌਣ ਕੌਣ ਦੁਨੀਆਦਾਰ ਹੈ। ਦਰਵੇਸ਼ ਦਾ ਅਤੇ ਦੁਨੀਆਦਾਰ ਦਾ ਫਰਕ ਹੈ ਜ਼ਾਹਿਰ ਸਾਹਿਬ, ਪਤਾ ਕੀ ਜੇ? ਜੀ ਮੈਮ। ਦਰਵੇਸ਼ ਦੂਸਰੇ ਨੂੰ ਖਵਾ ਕੇ ਖੁਸ਼ ਹੁੰਦਾ, ਨਾਜ਼ ਕਰਦਾ, ਦੁਨੀਆਦਾਰ ਕਿਸੇ ਨੂੰ ਖਵਾ ਕੇ ਖੁਸ਼ ਨਹੀਂ ਹੁੰਦਾ। ਹਾਏ ਹਾਏ, ਇੰਨਾ ਫਰਕ ਆ। ਦੁਨੀਆਦਾਰ ਤੇ ਖੋ ਕੇ ਖੁਸ਼ ਹੁੰਦਾ, ਦੁਨੀਆਦਾਰ ਖੋ ਕੇ ਖੁਸ਼ ਹੁੰਦਾ, ਦਰਵੇਸ਼ ਖਵਾ ਕੇ ਖੁਸ਼ ਹੁੰਦਾ। ਹਾਏ ਹਾਏ ਹਾਏ, ਅਗਰ ਉਹਦੇ ਕੋਲ ਨਹੀਂ ਆਇਆ, ਦਰਵੇਸ਼ ਤੇ ਮਜ਼ਲੂਮ ਹੀ ਹੋਇਆ ਬਾਬਿਓ। ਦਰਵੇਸ਼ ਮਜ਼ਲੂਮੀਅਤ ਵੀ ਉਹਦੇ ਕੋਲ ਬਹੁਤ, ਉਹ ਮਜ਼ਲੂਮ ਵੀ ਬੜਾ। ਹਰ ਸ਼ੈ ਉਹਦੇ ਕੰਟਰੋਲ ਹੋਣ ਦੇ, ਅੱਲਾ ਨੇ ਉਹਨੂੰ ਤੋਫੀਕ ਬਖਸ਼ਣ ਦੇ ਬਾਵਜੂਦ ਫਿਰ ਵੀ ਉਹ ਕਿਸੇ ਨਾਲ ਜਬਰ ਨਹੀਂ ਕਰਦਾ, ਉਹ ਸਬਰ ਕਰਨ ਵਾਲਾ, ਫਿਰ ਉਹ ਦਰਵੇਸ਼ ਆ। ਅਗਰ ਕਿਸੇ ਦੇ ਨਾਲ ਉਹ ਵਾਧਾ ਘਾਟਾ ਕਰਦਾ, ਕਰਦਾ ਕੁਛ ਆ, ਦਿਖਾਉਂਦਾ ਕੁਛ ਆ, ਨਹੀਂ ਫਿਰ ਨਹੀਂ, ਅਜੇ ਨਹੀਂ ਉਹਦੀ ਬਾਤ ਬਣੀ। ਦਰਵੇਸ਼ ਦੇ ਕੋਲ ਬਹਿ ਕੇ ਸਭ ਤੋਂ ਵੱਡੀ ਨਿਸ਼ਾਨੀ ਇਹ ਆ ਕਿ ਆਪ ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਉਣਾ ਕਿ ਮੇਰੀ ਸਾਰੀ ਜ਼ਿੰਦਗੀ ਤੋਂ ਬਾਅਦ ਅੱਛੇ ਲੋਕ ਆਣਗੇ। ਇੱਕ ਦਿਨ ਮੇਰੇ ਆਕਾ ਦੇ ਸਹਾਬਾ ਨੇ, ਯਾਰਾਂ ਨੇ ਆਰਜ਼ੂ ਕੀਤੀ ਕਿ ਅੱਲਾ ਦੇ ਪਿਆਰੇ ਮਹਿਬੂਬ, ਤੁਸੀਂ ਅਕਸਰ ਫਰਮਾਉਂਦੇ ਹੋ ਕਿ ਮੇਰੀ ਸਾਰੀ ਜ਼ਿੰਦਗੀ ਤੋਂ ਬਾਅਦ ਅੱਛੇ ਲੋਕ ਆਣਗੇ, ਲੇਕਿਨ ਉਹ ਆਮ ਸ਼ਕਲਾਂ ਵਰਗੀਆਂ ਸ਼ਕਲਾਂ ਹੋਣੀਆਂ, ਅਸੀਂ ਕਿਸ ਤਰ੍ਹਾਂ ਜਾਣ ਸਕਾਂਗੇ ਕਿ ਉਹ ਅੱਛੇ ਲੋਕ ਨੇ? ਫਰਮਾਇਆ ਉਹਨਾਂ ਦੀ ਇੱਕੋ ਨਿਸ਼ਾਨੀ ਹੋਏਗੀ, ਉਹਨਾਂ ਨੂੰ ਦੇਖ ਕੇ ਔਰ ਉਹਨਾਂ ਦੀ ਗੁਫ਼ਤਗੂ ਸੁਣ ਕੇ ਖੁਦਾ ਦੀ ਯਾਦ ਆਏਗੀ। ਵਾਹ ਵਾਹ ਵਾਹ, ਨਿਸ਼ਾਨੀਆਂ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਜਿੱਥੇ ਬੈਠ ਕੇ ਵਾਹ ਵਾਹ ਅੱਲਾ ਦੀ ਯਾਦ ਆਵੇ ਔਰ ਅੰਦਰ ਦੀ ਰੂਹ ਜਿਹੜੀ ਹੈ ਨਾ, ਉਹ ਸਕੂਨ ਮਹਿਸੂਸ ਕਰੇ, ਅੰਦਰ ਪਕੀਜ਼ਾ ਹੋ ਜਾਏ, ਦੁਨੀਆਂ ਦਾ ਖਿਆਲ ਭੁੱਲ ਜਾਏ, ਉਹ ਜਗ੍ਹਾ ਯਾਨੀ ਕਿ ਸਮਝ ਲਓ ਵੀ ਉਹ ਦਰਵੇਸ਼ ਦਾ ਦਰ ਵਾ। ਤੇ ਜਿੱਥੇ ਬਹਿ ਕੇ ਦੁਨੀਆਂ ਦੀਆਂ ਖਾਹਿਸ਼ਾਂ ਅੰਦਰ ਦਾਖਲ ਹੋਣ ਨਾ, ਜਾਂ ਉੱਧਰ ਦਾ ਉੱਧਰ ਦੀ ਸੋਚ ਆ ਗਈ, ਨਹੀਂ ਅਜੇ ਕਮੀ ਆ, ਅਜੇ ਉਹ ਪੂਰੀ ਮਰਾਦ ਤੇ ਨਹੀਂ ਪਹੁੰਚ ਸਕਿਆ, ਆ ਇਹ ਕਰ ਲਓ, ਤਵੀਤ ਲਿਖਾ ਲਓ, ਇਲਮ ਆ, ਲੇਕਿਨ ਇਲਮ ਹਾਸਲ ਕੀਤਾ, ਫਰਮਾਨ ਇਹ ਆ ਕਿ ਉਹਨੂੰ ਅੱਛੀ ਜਗ੍ਹਾ ਤੇ ਕਿਸੇ ਦੀ ਭਲਾਈ ਵਾਸਤੇ ਵਰਤੋ ਜੀ। ਜਿੰਨਾ ਵੀ ਇਲਮ ਆ ਕੁਰਾਨ ਤੋਂ ਬਾਹਰ ਤੇ ਹੈ ਹੀ ਨਹੀਂ, ਫਿਰ ਅਸੀਂ ਪਰੋ ਕੇ ਪੂਰੇ ਗੱਲ ਚ ਪਾ ਲਈਏ। ਫਕੀਰ ਦਰਵੇਸ਼ ਨੇ ਅੱਜ ਤੱਕ ਕਿਸੇ ਨੂੰ ਤਵੀਤ ਨਹੀਂ ਕਰ ਕਰਕੇ ਦਿੱਤੀ, ਉਹਨਾਂ ਨੇ ਨਿਗਾਹ ਕੀਤੀ, ਆਰਜ਼ੂ ਕੀਤੀ ਤੇ ਉਹਦਾ ਕੰਮ ਹੋਇਆ। ਵਾਹ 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 ਵਾਹ। ਤੇ ਬਾਬਿਓ ਜਿਹੜੇ ਫਿਰ ਤਵੀਜ਼ ਲੈਣ ਤੁਰੇ ਹੋਏ ਆ, ਇਹ ਕੌਣ ਨੇ? ਇਹ ਕਾਰੋਬਾਰ ਆ, ਜਿਹਨੂੰ ਕਹਿ ਲਓ ਵੀ ਉਹ ਕੋਈ ਬੀਬੀ, ਜੋ ਜਿਹੜਾ ਦਰਵੇਸ਼ ਹੋਏਗਾ ਉਹ ਕਿਸੇ ਨੂੰ ਤਾਵੀਜ਼ ਧਾਗੇ ਦੇ ਚੱਕਰ ਚ ਨਹੀਂ ਪਾਏਗਾ, ਨਹੀਂ ਪਾਉਂਦਾ। ਉਹ ਮਾਲਕ ਅੱਗੇ ਆਰਜ਼ੂ ਕਰਦਾ, ਔਰ ਉਹਦੀ ਆਰਜ਼ੂ ਇਹ ਹੁੰਦੀ ਆ ਕਿ ਯਾ ਅੱਲਾ ਤੂੰ, ਹੁਣ ਕੋਈ ਬੀਬੀ ਆ ਗਈ ਕਿਸੇ ਕੋਲ ਕਿ ਬਾਬਾ ਜੀ ਸਾਡਾ ਕਾਰੋਬਾਰ ਹੈ ਨਹੀਂ, ਮੇਰੇ ਮੀਆਂ ਦਾ ਕੰਮ, ਬੱਚੇ ਭੁੱਖੇ ਆ, ਕੋਈ ਦੁਆ ਕਰ ਦਿਓ, ਕੋਈ ਤਵੀਜ਼ ਦੇ ਦਿਓ, ਸਾਡਾ ਕੰਮ ਚੱਲ ਜਾਏ। ਉਹ ਦੋ ਮਿੰਟ ਸੋਚਦਾ, ਸੋਚਣ ਤੋਂ ਬਾਅਦ ਕਹਿੰਦਾ ਅੱਛਾ ਬੇਟਾ ਕੰਮ ਤੇ ਤੁਹਾਡਾ ਚੱਲ ਜਾਊ, ਪਰ 4,000 ਰੁਪਏ ਦਾ ਖਰਚਾ ਵਾ। ਉਸ ਦਰਵੇਸ਼ ਨੂੰ ਬੰਦਾ ਪੁੱਛੇ ਕਿ ਨਾ ਮਰਾਦਾ, ਉਹ ਤੇ ਬੱਚੇ ਘਰ ਭੁੱਖੇ ਛੱਡ ਕੇ ਹੀ ਤੇਰਾ ਕੰਮ ਆ, ਕਹੋ ਪੁੱਤਰ ਕੰਮ ਨਹੀਂ ਆ, ਬੱਚੇ ਭੁੱਖੇ, ਇੰਨਾ ਕੁ ਰਾਸ਼ਨ ਪਾਣੀ ਲੈ ਜਾਓ, ਅੱਲਾ ਅੱਗੇ ਦੁਆ ਕਰਦੇ ਕੱਲ ਨੂੰ ਫਿਰ ਮਾਲਕ ਦੇ ਦੇ। ਵਾਹ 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 ਵਾਹ, ਫੇਰ ਆ ਤੂੰ ਦਰਵੇਸ਼। ਉਹਦੇ ਤੇ ਬੱਚੇ ਘਰ ਭੁੱਖੇ ਤੋਂ ਉਲਟਾ ਉਹਨੂੰ ਹੋਰ 4,000 ਰੁਪਏ ਦਾ ਕਰਜ਼ਈ ਕਰਨ ਦੇ ਆ, ਉਹਨੇ ਲਿਆ ਕੇ ਦੇਣਾ ਕਿ ਸਾਡਾ ਕੰਮ ਚੱਲ ਜਾਏ, ਭਾਵੇਂ ਕਿਸੇ ਕੋਲੋਂ ਵਿਚਾਰੀ ਧਾਰਾ ਹੀ ਫੜ ਕੇ ਲਿਆਵੇ। ਹਾਏ ਹਾਏ ਹਾਏ, ਇੱਕ ਐਸਾ ਹੀ ਯਾਨੀ ਕਿ ਦਰਵੇਸ਼ੀ, ਇਹਨੂੰ ਦਰਵੇਸ਼ੀ ਨਹੀਂ ਕਿਹਾ ਗਿਆ। ਇਸ ਤਰ੍ਹਾਂ ਦੇ ਦਰਵੇਸ਼ ਤੇ ਬਾਬੇ ਮੱਲੇ ਮੱਲੇ ਬੈਠੇ ਨੇ ਦਰਵੇਸ਼, ਕਿ ਜਨਾਬ ਤੁਹਾਡਾ ਕੰਮ ਚਲਾ ਦਿਆਂਗੇ, ਬੱਚਾ ਚਾਹੀਦਾ, ਬੱਚੇ ਦੇ ਰਹੇ, ਬੱਚੇ ਵੰਡਣ ਦੇ ਨੇ ਲੋਕਾਂ ਨੂੰ, ਮੁੰਡੇ ਵੰਡਣ ਦੇ ਨੇ, ਇਹਨਾਂ ਨੇ ਉਲਾਦੇ ਨਰੀਨਾ ਦਾ, ਤੇ ਜਿਸ ਤਰ੍ਹਾਂ ਇਹਨਾਂ ਨੇ ਖਜ਼ਾਨਾ ਸਟਾਇਆ ਹੋਇਆ ਆਪਣੇ, ਜਿਵੇਂ ਖਰਾਤ ਤੇ ਘੜ ਘੜ ਕੇ ਦੇਣੇ। ਹਾਂ ਬਿਲਕੁਲ, ਇਸੇ ਤਰ੍ਹਾਂ ਹੀ, ਇਸ ਤਰ੍ਹਾਂ ਨਹੀਂ, ਇਹ ਮਾਲਕ ਦੀ ਅਤਾ ਹੈ। ਅਸੀਂ ਜਦੋਂ ਆਏ ਸਨ ਨਾ, ਸਾਡਾ ਦੁਨੀਆ ਤੇ ਆਉਣ ਤੋਂ ਪਹਿਲਾਂ ਇੱਕ ਪੇਪਰ ਬਣਾ ਕੇ ਸਾਡੇ ਨਾਲ ਭੇਜਿਆ ਗਿਆ, ਸਾਡੇ ਤੋਂ ਪਹਿਲਾਂ ਆ ਗਿਆ ਸੀ ਕਿ ਤੇਰੇ ਕੋਲੋਂ ਆਹ ਕਰਨਾ ਤੇ ਆਹ ਕਰਾਉਣਾ। ਦੇਖੋ ਅਸੀਂ ਸੋਚਦੇ ਹਾਂ ਅਸੀਂ ਆਹ ਕੀਤਾ, ਉਹ ਕੀਤਾ, ਇਹ ਨਾ ਸੋਚੇ, ਇਹ ਸੋਚੇ ਵੀ ਅੱਲਾ ਤੂੰ ਕੀ ਕਰਾਇਆ ਤੇ ਕੱਲ੍ਹ ਸਾਡੇ ਕੋਲ ਕੀ ਕਰਵਾਉਣਾ, ਕੱਲ੍ਹ ਨੂੰ ਸਾਡੇ ਕੋਲੋਂ ਤੂੰ ਕੀ ਕਰਵਾਉਣਾ।
ਤੂੰ ਕਰਵਾਉਣਾ ਜੋ ਕਰਵਾਉਣਾ, ਕਿਉਂਕਿ ਤੇਰੇ ਇਖਤਿਆਰ 'ਚ ਆ, ਮੇਰੇ ਇਖਤਿਆਰ 'ਚ ਨਹੀਂ। ਜਿੰਨੀ ਜ਼ਾਤ ਕਰੀਬ ਆ ਉਹ ਕੋਈ ਸ਼ੈ ਨਹੀਂ ਹੋਰ ਕਰੀਬ ਹੈਗੀ। ਕਦੀ ਆਪਣੀ ਮਰਜ਼ੀ ਨਾਲ ਮੂੰਹ ਤੋਂ ਮੱਖੀ ਵੀ ਚੱਲ ਸਕਦਾ, ਜਦ ਤੱਕ ਉਹਦੀ ਮਰਜ਼ੀ ਨਾਲ ਵੀ ਸ਼ਾਮਲ ਹੋਵੇ। ਜਿੰਨਾ ਚਿਰ ਉਹ ਚੱਲ ਰਿਹਾ ਸਾਂ ਸਾਰੇ ਹੀ ਅਸਰੀ ਬਸਰੇ ਹੂ, ਮੈਂ ਤੇਰੇ ਦਮ ਨਾਲ ਵੀ ਆ ਜਾ ਰਿਹਾ ਜੀ, ਉਹਨਾਂ ਚਿਰ ਜਿੰਨਾ ਚਿਰ ਆ ਜਾ ਰਿਹਾ ਨਾ, ਇਹ ਭੁੜਕਦਾ ਸਭ ਕੁਛ ਕਰਦਾ, ਜਦੋਂ ਉਹ ਹੀ ਨਹੀਂ ਤੇ ਕੀ ਕਰ ਲੂਗਾ। ਕਿਉਂ ਐਵੇਂ ਗੁਮਰਾਹ ਕਰੀ ਜਾਣਾ ਕਿਸੇ ਨੂੰ? ਹਾਂ ਕੋਈ ਆ ਗਿਆ, ਮਾਲਕ ਨੇ ਕਿਹਾ ਮੇਰੇ ਅੱਗੇ ਆਰਜ਼ੂ ਕਰੋ ਮੁਖਲਸ ਹੋ ਕੇ, ਇਸ ਲਾਲਚ ਨੂੰ ਨਾ ਕਰਿਓ ਵੀ ਲਓ ਜੀ ਮੈਂ ਆਹ ਕਰੂੰਗਾ ਤੇ ਮੈਨੂੰ ਆਹ ਮਿਲਣਾ ਤੇ ਆਹ ਮਿਲਣਾ, ਤੁਸੀਂ ਸਿਰਫ ਮੇਰੀ ਤਲਬ ਰੱਖੋ ਜੀ। ਬਾਬੇ ਉਹ ਜਿਹੜੇ ਅੱਜ ਕੱਲ੍ਹ ਲੋਕ ਤਲਬ ਉਹਦੀ ਰੱਖਦੇ ਜਿਹਦੀ ਜੇਬ 'ਚ ਮਾਲ ਜਾਂ ਇਖਤਿਆਰ ਜਾਂ ਇਕਤਦਾਰ ਜਿਹਦੇ ਕੋਲ ਜ਼ਿਆਦਾ, ਜਿਹਦੇ ਕੋਲ ਪੈਸਾ ਹੋਏਗਾ ਇਕਤਦਾਰ ਹੋਏਗਾ, ਸਾਰੀ ਦੁਨੀਆਂ ਉਹਦੇ ਮਗਰ ਉਹਦੇ ਇਸ ਤਰ੍ਹਾਂ ਉਹਦੇ ਅੱਗੇ ਸਰ ਝੁਕਾਉਂਦੇ ਨੇ ਲੋਕ ਗੁਲਾਮਾਂ ਦੀ ਤਰ੍ਹਾਂ। ਇੱਕ ਮਕਾਮ ਤੇ ਫਰਮਾਇਆ ਗਿਆ ਹੈ ਬਾਦਸ਼ਾਹਾਂ ਦੀ ਤਰਜਮਾਨੀ ਕਰਦੇ ਨੇ ਬਾਬੇ, ਉਹ ਐਸੇ ਐਸੇ ਲੋਕ ਦੇਖਦਾ ਮੈਂ। ਬਾਦਸ਼ਾਹਾਂ ਦੀ ਨਹੀਂ ਕਰਦੇ, ਉਹ ਬਾਦਸ਼ਾਹੀ ਦੇ ਕੋਲ ਜਿਹੜਾ ਉਹਦੇ ਕੋਲ ਖਜ਼ਾਨਾ ਨਾ ਉਹਦੀ ਕਰਨ ਦਾ, ਬੰਦੇ ਦੀ ਨਹੀਂ ਕਰ ਰਿਹਾ। ਤੁਹਾਡੇ ਕੋਲ ਬਹੁਤ ਪੈਸਾ ਨਾ, ਅਗਰ ਦੁਨੀਆ ਤੁਹਾਨੂੰ ਮੰਨਣ ਲੱਗ ਜਾਂਦੀ ਹੈ, ਖਜ਼ਾਨਾ ਵਾ ਜਾਂ ਇਕਤਦਾਰ ਹੈ ਜਾਂ ਤਾਕਤ ਹੈ ਜਾਂ ਕੋਈ ਵੀ ਚੀਜ਼ ਹੋ ਸਕਦੀ ਹੈ, ਕੁਛ ਕੋਈ ਪੈਸਾ ਜ਼ਰੂਰੀ ਨਹੀਂ। ਬੜੇ ਬੜੇ ਪੈਸਿਆਂ ਲਏ ਇਹਨਾਂ ਦੇ, ਜਦੋਂ ਦਰਾਂ ਤੇ ਝੁਕਦੇ ਦੇਖਦਾ ਨਾ ਬਾਦਸ਼ਾਹਾਂ ਦੇ, ਤੇ ਮੈਂ ਕਹਿੰਦਾ ਇਹਨਾਂ ਕੋਲ ਪੈਸਾ ਤੇ ਹੈ, ਫਿਰ ਕਿਹੜੀ ਸ਼ੈ ਚਾਹੀਦੀ ਹੈ ਹੋਰ? ਜ਼ਾਹਿਰ ਸਾਹਿਬ ਜਿੰਨੇ ਬਹੁਤੇ ਪੈਸੇ ਉਨੀਆਂ ਬਹੁਤੀਆਂ ਗੋਲੀਆਂ ਖਾ ਕੇ ਸੁਣਦੇ ਆ। ਵਾਹ ਵਾਹ ਸਹੀ ਗੱਲ, ਠੀਕ ਹੈ। ਜਿਨ੍ਹਾਂ ਨੇ ਥੋੜ੍ਹਾ ਵੀ ਖਾ ਲਿਆ ਬਹੁਤਾ ਮਿਲ ਗਿਆ, ਆ ਗਿਆ ਤਾਂ ਵੀ ਸ਼ੁਕਰ ਆ, ਨਹੀਂ ਆਇਆ ਤਾਂ ਕਿਹਾ ਨਹੀਂ ਕੋਈ ਗੱਲ ਨਹੀਂ ਤੂੰ ਵਾਰਸ ਆ ਨਾ, ਹੋਰ ਤੇ ਕੋਈ ਨਹੀਂ, ਕਿਹਨੂੰ ਕੌਣ ਦਿੰਦਾ। ਬਾਬਾ ਜੀ ਨਾ ਜਿਹੜੇ ਬਾਦਸ਼ਾਹਾਂ ਦੇ ਜਿਹੜੇ ਦਰਾਂ ਦੇ ਉੱਤੇ ਜਾਂਦੇ ਨੇ ਤੇ ਝੁਕੇ ਹੋਏ ਨੇ ਨਾ, ਮੁਲਕ ਦੇ ਵੱਡੇ ਵੱਡੇ ਸਿਆਸਤਦਾਨਾਂ ਦੇ, ਮੁਲਕ ਦੇ ਵਜ਼ੀਰ ਆਜ਼ਮਾਂ ਦੇ, ਬਾਦਸ਼ਾਹਾਂ ਦੇ, ਇਹਨਾਂ ਨੂੰ ਤੇ ਦੱਸ ਕੇ ਇਹ ਕੋਈ ਦਰ, ਇਹ ਕੋਈ ਦਰਨ ਦਰ ਨੇ, ਕਾਇਦ ਬਣਾਏ ਹੋਏ ਨੇ, ਮੇਰਾ ਕਾਇਦ ਬਾਬਾ ਕਾਇਦ ਕਾਹਦਾ? ਤੁਹਾਡਾ ਕਾਇਦ ਤੇ ਰਹਿਨੁਮਾ ਹੁੰਦਾ ਹੈ। ਹਾਂਜੀ ਬਿਲਕੁਲ, ਇਹ ਰਹਿਨੁਮਾ ਨੇ ਬਾਦਸ਼ਾਹ। ਸਰਬਰਾਈ ਉਦੋਂ ਵੀ ਹਜ਼ਰਤ ਉਮਰ ਫਾਰੂਕ ਅਮੀਰ ਉਲ ਮੋਮਿਨੀਨ ਨੇ ਵੀ ਲਈ ਸੀ, ਸਹਾਬਾਂ ਦੇ ਕੋਲ ਵੀ ਰਹੀ ਇਸ ਤਰ੍ਹਾਂ ਵਾਰੀ ਵਾਰੀ। ਲੇਕਿਨ ਉਹਨਾਂ ਦੀ ਡਿਊਟੀ ਪਤਾ ਕੀ ਸੀ? ਉਹ ਗਲੀਆਂ 'ਚ ਤੁਰਦੇ ਸੀ, ਮਹੱਲੇ ਦੇ ਵਿੱਚ ਦਰਵਾਜ਼ਿਆਂ ਨਾਲ ਕੰਨ ਲਾ ਕੇ ਦੇਖਦੇ ਸੀ, ਸੁਣਦੇ ਸੀ ਵੀ ਕੋਈ ਘਰ ਭੁੱਖਾ ਤੇ ਨਹੀਂ ਰਹਿ ਗਿਆ। ਹੁਣ ਇਹ ਦੇਖਦੇ ਆ ਵੀ ਕੋਈ ਭੁੱਖਾ ਰਹਿ ਗਿਆ, ਖਸਮਾਂ ਦਾ ਸਿਰ ਖਾਏ ਉਹ ਭੁੱਖਾ ਰਹਿ ਗਿਆ, ਸਾਡਾ ਇਕੱਠਾ ਹੋਣਾ ਚਾਹੀਦਾ। ਹੁਣ ਤੇ ਇਹ ਦੇਖਦੇ ਆ ਕਿ ਕੋਈ ਰੱਜ ਕੇ ਤੇ ਨਹੀਂ ਖਾ ਲਿਆ ਕਿਸੇ ਨੇ, ਉਹ ਕਿਹੜਾ ਵਾ, ਉਹਨੂੰ ਤੇ ਫੜੋ। ਬਾਬੇ ਭੁੱਖੇ ਬਹੁਤ ਹੋ ਗਏ ਨੇ ਹੁਣ, ਭੁੱਖੇ ਇੰਨੀ ਪੈ ਗਈ ਆ ਕਿ ਹਰ ਕੋਈ ਦੂਸਰੇ ਦੀਆਂ ਜੇਬਾਂ ਤੇ ਦੂਸਰੇ ਦੇ ਮਾਲ ਤੇ ਦੂਸਰੇ ਦੀਆਂ ਚੀਜ਼ਾਂ ਤੇ ਦੂਸਰੇ ਦੇ ਇਖਤਿਆਰਾਤ ਤੇ ਤਾਲੁਕਾਤ ਤੇ ਕਮੰਦਾਂ ਤੇ ਗਾਟੀਆਂ ਪਾਉਣ ਦੇ ਚੱਕਰ 'ਚ। ਲੇਕਿਨ ਜ਼ਹਿਰ ਸਾਹਿਬ ਇੱਕ ਚੀਜ਼ ਹੈ ਵਾ ਕਿ ਦਰਵੇਸ਼ ਨੇ ਅਗਰ ਭੁੱਖ ਕੱਟੀ ਹੈ ਨਾ, ਉਹਨੇ ਦੁਨੀਆਂ ਦੇ ਮਾਲ ਵੱਲ ਧਿਆਨ ਨਹੀਂ ਕੀਤਾ, ਤੇ ਦੁਨੀਆਂ ਦੇ ਜਿਹੜੇ ਬਾਦਸ਼ਾਹ ਹੋਏ ਨਾ ਉਹ ਵੀ ਦਰਵੇਸ਼ ਦੇ ਦਰ ਤੇ ਆ ਕੇ ਝੁਕਿਆ, ਤੇ ਉਹਨਾਂ ਨੇ ਵਕਤ ਕਿੱਦਾਂ ਗੁਜ਼ਾਰਿਆ? ਉਹਨਾਂ ਨੇ ਲੱਕੜ ਦੀ ਰੋਟੀ ਬਣਾ ਕੇ ਪਰੋ ਕੇ ਗਲ 'ਚ ਪਾ ਲਈ ਸੀ, ਤੇ ਨਾਲ ਤੇ ਤਗੀਦ ਸਾਨੂੰ ਸਭ ਨੂੰ ਕੀ ਕਰਨ ਡਿਆ, ਸਾਨੂੰ ਵੀ ਬਾਦਸ਼ਾਹਾਂ ਨੂੰ ਵੀ ਹਰ ਇੱਕ ਵਾਸਤੇ ਕਿ ਉੱਠ ਫਰੀਦਾ ਸੁੱਤਿਆ ਤੂੰ ਦੁਨੀਆਂ ਵੇਖਣ ਜਾ, ਜੇ ਕੋਈ ਮਿਲ ਜਾਏ ਬਖਸ਼ਿਆ ਤੇ ਤੂੰ ਵੀ ਬਖਸ਼ਿਆ ਜਾ। ਉੱਠ ਫਰੀਦਾ ਸੁੱਤਿਆ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਅਰਬ ਜਾਗਦਾ ਉਹ ਤੇਰੀ ਡਾਢੇ ਨਾਲ ਪ੍ਰੀਤ। ਵਾਹ ਵਾਹ ਵਾਹ। ਫਰੀਦਾ ਰੋਟੀ ਤੇਰੀ ਘਾਟ ਦੀ, ਲਾਵੇ ਤੇਰੀ ਭੁੱਖ, ਹਾਏ ਜਿੰਨਾ ਖਾਧੀਆਂ ਚੋਪੜੀਆਂ ਪੈਣਗੇ ਸਹਿਣੇ ਦੁੱਖ, ਫਰੀਦਾ ਟੁਰਿਆ ਟੁਰਿਆ ਜਾ ਤੂੰ ਮਨ ਵਿੱਚ ਵੱਲ ਨਾ ਪਾ, ਰੁੱਖੀ ਮਿੱਸੀ ਖਾ ਕੇ ਤੇ ਠੰਡਾ ਪਾਣੀ ਪੀ, ਹਾਏ ਉਹ ਵੇਖ ਪਰਾਈ ਚੋਪੜੀ ਨਾ ਤਰਸਾਈਏ ਜੀ, ਫਰੀਦਾ ਟੁਰਿਆ ਟੁਰਿਆ ਜਾ ਤੂੰ ਮਨ ਵਿੱਚ ਵੱਲ ਨਾ ਪਾ, ਫਰੀਦਾ ਟੁਰਿਆ ਟੁਰਿਆ ਜਾ। ਉਹਨਾਂ ਨੇ ਦੇਖੋ ਇਸ ਤਰ੍ਹਾਂ ਵਕਤ ਗੁਜ਼ਾਰਿਆ, ਅੱਜ ਅਸਲ ਹਕੀਕਤਨ ਬਾਦਸ਼ਾਹੀ ਉਹਨਾਂ ਦੀ ਆ, ਇਹਨਾਂ ਦੀ ਨਹੀਂ ਹੈ। ਇਹ ਤਾਲਬੇ ਦੁਨੀਆਂ ਨੇ, ਉਹ ਤਾਲਬੇ ਮੌਲਾ ਸਨ, ਤੇ ਬਾਦਸ਼ਾਹੀ ਉਹਦੀ ਹੁੰਦੀ ਜਿਹੜਾ ਤਾਲਬੇ ਮੌਲਾ ਹੋਵੇ, ਜਿਹਨੇ ਸੂਰਤ ਦੀ ਕਦਰ ਕੀਤੀ ਔਰ ਆ ਭੁੱਖ ਕੱਟ ਕੇ ਦੂਸਰੇ ਦੇ ਮੂੰਹ 'ਚ ਲੁਕਮਾ ਪਾਇਆ, ਆਪਣੀ ਖੈਰ ਆ। ਇੱਕ ਰਵਾਇਤ ਸੁਣੀ ਸੀ ਕਿਸੇ ਕੋਲੋਂ, ਦੋਸਤ ਨੇ ਗੱਲ ਸੁਣਾਈ ਤਾਂ ਬੜਾ ਮਜ਼ਾ ਆਇਆ ਜੀ, ਕਿ ਇੱਕ ਜਣੇ ਨੇ ਕਿਹਾ ਕਿ ਬਾਬਾ ਜੀ ਰੋਜ਼ੇ ਆ ਗਏ, ਰੋਜ਼ਾ ਰੱਖ ਲਓ, ਅਤੇ ਬੜਾ ਮੁਸਕਰਾ ਕੇ ਹੱਸ ਕੇ ਫਰਮਾਉਂਦੇ, ਪਤਾ ਤਾਂ ਹੈ ਸੀ ਉਹਨਾਂ ਨੂੰ ਵੀ, ਅੱਛਾ ਵੀ ਦੋਸਤ ਰੋਜ਼ੇ ਆ ਗਏ ਅਤੇ ਰੋਜ਼ਿਆਂ ਤੋਂ ਬਾਅਦ ਕੀ ਹੁੰਦਾ? ਉਹਨੇ ਕਿਹਾ ਜੀ ਬਾਬਾ ਜੀ ਈਦ ਵੀ ਆਉਂਦੀ ਹੈ, ਅਤੇ ਹੱਸ ਕੇ ਫਰਮਾਉਂਦੇ, ਅੱਛਾ ਈਦ ਵੀ ਆਉਂਦੀ ਹੈ, ਚੱਲ ਫਿਰ ਖਾ ਦੇ ਯਾਰ। ਰੋਜ਼ਾ ਰੱਖ ਲਿਆ, ਸਾਰਾ ਦਿਨ ਰੋਜ਼ੇ 'ਚ ਰਹਿ, ਸ਼ਾਮ ਹੋ ਗਈ, ਰੋਜ਼ਾ ਖੁੱਲ੍ਹ ਗਿਆ, ਬਿਠਾ ਕੇ ਕਹਿੰਦੇ ਬਾਬਾ ਜੀ ਰੋਜ਼ਾ ਖੋਲ੍ਹ ਲਓ, ਕਹਿੰਦੇ ਕਿਉਂ ਦੋਸਤ ਆ, ਸੁਬਾਹ ਈਦ ਆ,
ਉਹਨਾਂ ਨੇ ਕਿਹਾ ਨਹੀਂ ਜੀ ਤੇ ਮਹੀਨੇ ਨੂੰ ਤੇ ਰਹਿਣ ਦੇ, ਫਿਰ ਹੁਣ ਈਦ ਆਊ ਤੇ ਖੋਲਾਂਗੇ, ਕਾਹਦੀ ਕਾਲ ਪੈ ਗਈ ਤੈਨੂੰ? ਉਹਨੇ ਕਿਹਾ ਜੀ ਇਹਦਾ ਕੀ ਮਕਸਦ? ਫਰਮਾਂਦੇ ਦਾ ਮਕਸਦ ਇਹ ਹੈਗਾ ਵਾ ਵੀ ਤੂੰ ਇੰਨਾ ਮੰਜੀ ਜਿੰਨਾ ਟੇਬਲ ਭਰ ਲਿਆ, ਸਾਰਾ ਦਿਨ ਖਾਧਾ ਕੁਛ ਨਹੀਂ, ਹੁਣ ਬੇਸਬਰਾ ਲੱਗਾ ਹੁਣ, ਜਾਂ ਦੇਖ ਤੇਰੇ ਹਮਸਾਇਆ ਕੋਲ ਵੀ ਇੰਨਾ ਕੁਛ ਹੈਗਾ ਜਾਂ ਸਿਰਫ ਤੇਰਾ ਹੀ ਰੋਜ਼ਾ ਚਿੰਦਾ? ਵਾਹ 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 ਵਾਹ, ਉਹਨਾਂ ਨੇ ਪਾਣੀ ਨਾ ਖੋਲਣਾ, ਪਹਿਲੇ ਹਮਸਾਇਆ ਦਾ ਖਿਆਲ ਕਰ ਫਿਰ ਆਪਣਾ ਖਿਆਲ ਕਰੀ। ਰਮਜ਼ਾਨ ਆ ਰਿਹਾ, ਸੁਣ ਲੈ ਬਾਬੇ ਕੀ ਬਾਤ ਹੈ। ਜੀ ਜੀ ਵੀ ਬਿਲਕੁਲ ਬਾਬੇ, ਸਾਨੂੰ ਇਹ ਨਹੀਂ ਹੁਕਮ ਹੈਗਾ, ਅਸੀਂ ਫਲ ਖਾ ਕੇ ਨਾ ਛਿੱਲੜ ਜਿਹੜੇ ਗਲੀ 'ਚ ਨਹੀਂ ਸੁੱਟ ਸਕਦੇ, ਕਿਉਂਕਿ ਕੋਈ ਗਰੀਬ ਆਦਮੀ ਬੱਚੇ ਨੂੰ ਲੈ ਕੇ ਨੰਗਣ ਨਾ ਛਿੱਲ ਦੇਖ ਕੇ ਆਪਣੇ ਬਾਪ ਨਾਲ ਜ਼ਿੱਦ ਕਰਦਾ ਵੀ ਬਾ ਮੈਂ ਫਲ ਲੈਣਾ, ਮੇਰਾ ਬੜਾ ਦਿਲ ਕਰਦਾ, ਉਹ ਕੋ ਤੇ ਗਰੀਬ ਕੋ ਪੈਸੇ ਨਹੀਂ ਹੈ। ਬਿਲਕੁਲ, ਉਹ ਕੀ ਕਰੇ, ਉਹ ਕੀ ਕਰੇ ਹੁਣ, ਉਹ ਕੀ ਕਰੇਗਾ? ਲੇਕਿਨ ਉਹ ਅਮੀਰ ਆਦਮੀ ਦੀ ਛਿੱਲ ਸੁੱਟੀ ਹੋਈ ਗਰੀਬ ਦੇ ਅੰਦਰ ਇੱਕ ਨਾ ਇੱਕ ਬੱਚੇ ਦੇ ਅੰਦਰ ਇੱਕ ਤਲਬ ਆਉਣ ਡਈ, ਅਸੀਂ ਉਹਨੂੰ ਦੇ ਨਹੀਂ ਨਾ ਸਕਦੇ, ਤੈਨੂੰ ਤਰਸਾਈਏ ਵੀ ਨਾ ਯਾਰ, ਉਹ ਤਰਸ ਰਿਹਾ ਬੱਚਾ ਕਿ ਮੈਨੂੰ ਦਿਓ। ਤੁਸੀਂ ਇਹਨੇ ਇਹਨੇ ਖਜ਼ਾਨੇ ਭਰ ਕੇ ਇੰਨਾ ਕੁਛ ਕਰਨ ਡਿਆ, ਵੇਖੋ ਤੁਹਾਡੇ ਲਾਗੇ ਕੋਈ ਭੁੱਖਾ ਕੌਣ ਆ, ਖਬਰੇ ਕੋ ਅਨਾਜ ਨੂੰ ਕੋ ਰੋਟੀ ਨੂੰ ਤਰਸਣ ਡਿਆ, ਵੇਖੋ ਕੋਈ ਤਰਸਦਾ ਤੇ ਨਹੀਂ। ਬਾਬੇ ਜੇ ਕਿਸੇ ਨੂੰ ਦੇਣਗੇ ਵੀ ਤੇ ਦਿਖਾ ਦਿਖਾ ਕੇ ਦੇਣਗੇ, ਦੁਨੀਆਂ ਦੇ ਕੈਮਰਿਆਂ ਦੇ ਅੱਗੇ ਆ ਆ ਕੇ ਦੇਣਗੇ, ਜੇ ਕਿਸੇ ਨੂੰ ਮਾੜਾ ਮੋਟਾ ਥੋੜਾ ਬਹੁਤ ਕੋਈ ਦੇਣਗੇ ਵੀ ਤੇ ਉਹਨੂੰ ਤੂਰੀ ਪੂਰੀ ਦੁਨੀਆਂ ਦੀ ਤਸ਼ਹੀਰ ਦਾ ਜ਼ਰੀਆ ਬਣਾ ਦੇਣਗੇ, ਬਲਕਿ ਰਜਿਸਟਰਾਂ ਦੇ ਵਿੱਚ ਲਿਖਿਆ ਜਾਂਦਾ ਉਹ ਕਿਆ ਦਿੱਤਾ। ਬਹਰਹਾਲ ਚਲੋ, ਇਹ ਮਾਲਕ ਇਹਨਾਂ ਨੂੰ ਬਿਹਤਰ ਰਾਹ ਔਰ ਸਾਨੂੰ ਕੋਈ ਜਿੱਥੇ ਕੈਮਰਾ ਨਾ ਹੋਵੇ ਉੱਥੇ ਭਾਵੇਂ ਮੁਸਤਹਿਕੀਨ ਦੀ ਲਾਈਨ ਲੱਗੀ ਹੋਵੇ ਉੱਥੇ ਇਹਨਾਂ ਨੇ ਨਹੀਂ ਅੱਖ ਖੋਲਣੀ, ਤੇ ਜਿੱਥੇ ਕੈਮਰਾ ਹੋਵੇ ਉੱਥੇ ਭਾਵੇਂ ਆਪਣੇ ਜ਼ਬਰਦਸਤੀ ਲਿਆ ਕੇ ਜ਼ਬਰਦਸਤ ਗੈਰ ਮੁਸਤਹਿਕਾਂ ਨੂੰ ਮੁਸਤਹਿਕੀਨ ਬਣਾ ਕੇ ਨਵਾਜ਼ ਦੇਣ ਭਾਵੇਂ। ਅੱਲਾ ਕਰੇ ਕਿ ਅੱਲਾ ਦੀ ਜ਼ਾਤ ਪਾਕ ਸਾਨੂੰ ਕੋਈ ਬਿਹਤਰ, ਜਿਹੜਾ ਵੀ ਬਿਹਤਰ ਆ ਸਾਨੂੰ ਉਹ ਹੁਕਮਰਾਨ ਅਤਾ ਕਰਦਾ ਕੋਈ ਆਪਣੀ ਰਹਿਮਤ ਦੇ ਨਾਲ। ਬਾਬੇ ਫਿਲਹਾਲ ਤਾਂ ਮੈਨੂੰ ਕੋਈ ਬਿਹਤਰ ਨਜ਼ਰ ਨਹੀਂ ਆਉਂਦਾ, ਨਾਮ ਅਸੀਂ ਨਹੀਂ ਲੈਂਦੇ ਕਿਸੇ ਦੇ, ਲੇਕਿਨ ਇੱਥੇ ਸਾਰੇ ਦੇ ਸਾਰੇ ਪ੍ਰਖੰਡੀ ਹੈ। ਉਂਗਲ ਕਦੇ ਤੇ ਰੱਖਣੀ, ਕਿਹਨੂੰ ਕਹੀਏ? ਕਿਉਂਕਿ ਮੈਂ ਆਪਣੇ ਆਪ ਨੂੰ, ਮੈਂ ਬਜ਼ਾਤੇ ਖੁਦ ਆਪਣੀ ਗੱਲ ਕਰਾਂਗਾ ਕਿ ਮੈਂ ਅਗਰ ਕਿਸੇ ਨੂੰ ਮੰਦਾ ਕਹਾਂਗਾ ਨਾ, ਪਹਿਲੇ ਮੈਂ ਸੋਚ ਲਵਾਂ ਕਿ ਕਿਆ ਜਿਹੜੀ ਮੈਂ ਬੁਰਾਈ ਕਿਸੇ 'ਚ ਪਾਉਣ ਲੱਗਾ ਉਹ ਬੁਰਾਈ ਮੇਰੇ 'ਚ ਤਾਂ ਨਹੀਂ ਹੈ। ਜਿਸ ਤਰ੍ਹਾਂ ਮੀਆਂ ਸਾਹਿਬ ਨੇ ਫਰਮਾਇਆ ਕਿ ਬੁਰੇ ਬੰਦੇ ਨੂੰ ਮੈਂ ਲੱਭਣ ਟੁਰਿਆ, ਬੁਰਾ ਲੱਭਾ ਨਾ ਕੋਈ, ਉਹ ਜਦ ਮੈਂ ਆਪਣੇ ਅੰਦਰ ਝਾਤੀ ਪਾਈ ਮੇਥੋਂ ਬੁਰਾ ਨਾ ਕੋਈ। ਵਾਹ ਵਾਹ, ਕਿਸੇ ਨੂੰ ਕਹਿਣ ਦੀ ਬਜਾਏ ਆ ਇੰਨੀ ਗੱਲ ਕਰਨ ਦੇ ਮੁਰਾਦ ਇਹ ਨਹੀਂ ਆਇਆ ਸੀ ਕਿਸੇ ਨੂੰ ਇਹ ਕਹੀਏ ਵੀ ਤੁਸੀਂ ਅੱਛਾ ਕਰਨ ਡੇ, ਇਹ ਸਜ਼ਾ ਔਰ ਜਜ਼ਾ ਦਾ ਮਾਲਕ ਅੱਲਾ ਹੈ। ਲੇਕਿਨ ਜਿਹੜਾ ਦੁਨੀਆਂ 'ਚ ਬੰਦਾ ਬੰਦੇ ਨਾਲ ਕਰਨ ਦਿਆ ਸੀ ਉਹਦੇ ਉੱਤੇ ਤੇ ਗੱਲ ਕਰ ਸਕਦੇ ਹਾਂ, ਲੇਕਿਨ ਉਹਨੂੰ ਸਮਝਾ ਵੀ ਸਕਦੇ ਕਿ ਮੇਰੇ ਦੋਸਤ ਜਿਸ ਬਾਬੇ ਸਮਝਣ ਸਮਝਾਉਣ ਦੇ ਚੱਕਰਾਂ 'ਚੋਂ ਨਿਕਲ ਗਏ ਨੇ। ਮੈਂ ਹਿਸਾਬ ਲਾਇਆ ਸਮਝਣ ਸਮਝਾਉਣ ਵਾਲੀ ਇੱਕ ਸਟੇਜ ਜਿਹੜੀ ਹੁੰਦੀ ਹੈ ਨਾ ਜ਼ਿੰਦਗੀ ਦੇ ਵਿੱਚ ਜਿਹੜੀ ਕਿਸੇ ਤੇ ਅਸਰ ਕਰਦੀ ਹੈ ਗੱਲ, ਉਹ ਲੋਕੀ ਉਹਨਾਂ ਸਟੇਜਾਂ ਤੋਂ ਨਿਕਲ ਚੁੱਕੇ ਨੇ, ਇਹ ਅਗਲੀਆਂ ਸਟੇਜਾਂ ਨੇ ਬਾਬੇ। ਜੁੱਤੀਆਂ ਤੇ ਵੀ ਨਹੀਂ ਇਹਨਾਂ ਨੂੰ ਫਰਕ ਪੈਂਦਾ, ਇਹ ਜੁੱਤੀਆਂ ਵਾਲੀ ਸਟੇਜ ਤੋਂ ਵੀ ਅੱਗੇ ਨਿਕਲ ਗਏ ਨੇ। ਇੱਕ ਗੁਜ਼ਾਰਿਸ਼ ਇਹ ਹੀ ਕਰੂੰਗਾ ਕਿ ਮੈਂ ਕਾਫੀ ਦਫਾ ਅੱਗੇ ਵੀ ਆਰਜ਼ੂ ਕੀਤੀ ਹੈ ਕਿ ਇੱਕ ਅਹਿਸਾਨ ਕਰੇ ਕੋਈ ਬੰਦਾ, ਤੂੰ ਦਿਲੋਂ ਚੁੱਕੇ ਲੱਖ ਵਾਰੀ, ਇੱਕ ਅਹਿਸਾਨ ਕਰੇ ਕੋਈ ਬੰਦਾ, ਤੂੰ ਦਿਲੋਂ ਚੁੱਕੇ ਲੱਖ ਵਾਰੀ, ਉਹ ਬੰਦਿਆ ਲੱਖ ਅਹਿਸਾਨ ਜਿਹਦਾ ਸਿਰ ਤੇਰੇ, ਛੱਡ ਨਾ ਉਹਦੀ ਯਾਰੀ। ਵਾਹ ਵਾਹ, ਕਿਆ ਬਾਤ, ਕਿਆ ਬਾਤ ਹੈ। ਬਾਰ ਬਾਰ ਕਿਹਾ ਗਿਆ ਕਿ ਤੁਮ ਆਪਣੇ ਪਰਵਰਦੀਗਾਰ ਕੀ ਕੌਣ ਕੌਣ ਸੀ ਨਿਮਤ ਕੋ ਜਿਟਲਾਓ। ਦੁਨੀਆਂ ਦੀ ਨਿਮਤਾਂ ਇਹ ਵੀ ਅਤਾ ਕੀਤੀਆਂ, ਇਹ ਸਭ ਤੋਂ ਪਹਿਲੇ ਕਿਸੇ ਤੇ ਹੁਕਮਰਾਨੀ ਕਰਨ ਤੋਂ ਪਹਿਲੇ ਨਾ ਇਹ ਦੇਖੇ ਕਿ ਅੱਲਾ ਦੀ ਜ਼ਾਤ ਨੇ ਇਹਨੂੰ ਕਿਹੜੀ ਸ਼ਹਿ ਤੋਂ ਨਹੀਂ ਨਵਾਜ਼ਿਆ। ਸਿਰ ਦੇ ਵਾਲ ਤੋਂ ਲੈ ਕੇ ਤੇ ਪੈਰਾਂ ਦੇ ਨੂੰਹਾਂ ਤੱਕ ਚੈੱਕ ਕਰੇ, ਇਹਨੂੰ ਹਰ ਸ਼ਹਿ ਕਿਸ ਤਰ੍ਹਾਂ ਖੂਬਸੂਰਤ, ਆਲਾ, ਕਿਆ ਨਕਸ਼ਾ ਜੀ ਆਪਣੀ ਸੂਰਤ ਤੇ ਖਲਕੇ ਹੈ ਇਹਨੂੰ, ਤੇ ਅੱਲਾ ਸੋਹਣਾ ਤੇ ਸੋਹਣੀਆਂ ਚੀਜ਼ਾਂ ਨੂੰ ਪਸੰਦ ਕਰਦਾ, ਤੇ ਸੋਹਣੇ ਹੋ ਕੇ ਰਹੀਏ, ਕਾਹਨੂੰ ਅੰਦਰੋਂ ਬਦਸੂਰਤ ਹੋਣਾ ਯਾਰ। ਬਹੁਤ ਅੱਛੇ, ਸੀਰਤ ਨੂੰ ਸੋਹਣਾ ਕਰ ਲਈਏ। ਬਹੁਤ ਬਹੁਤ ਬਾਬਿਓ ਤੁਹਾਡੇ ਨਾਲ ਸੰਗਤ ਦਾ ਮਜ਼ਾ ਆਇਆ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਅੱਜ ਮਾਲਾ ਵੀ ਪਾ ਦਿੱਤੀ ਗੱਲ 'ਚ, ਅਤੇ ਇਹ ਮਾਲਾ ਜਿਹੜੀ ਹੈ ਇਹ ਸਾਰੀ ਉਮਰ ਯਾਦ ਰਹੇਗੀ। ਅੱਲਾ ਤਾਲਾ ਤੁਹਾਨੂੰ ਤਰੱਕੀ ਦੇ, ਔਰ ਜਿਹਦੇ ਨਾਲ ਵੀ ਮੁਹੱਬਤ ਹੋਵੇ, ਬੇਗਰਜੀ ਦੀ ਮੁਹੱਬਤ ਹੋਵੇ, ਇਹ ਦੁਨੀਆਂ ਬੇਗਰਜ ਇਨਸਾਨ ਚੱਲੇ ਨਾ ਤਾਂ ਉਹਨੂੰ ਬੇਗਰਜ ਰਹਿਣ ਨਹੀਂ ਦਿੰਦੀ। ਜੇ ਨਹੀਂ ਵੀ ਉਹਨੂੰ ਭੁੱਖ ਹੈਗੀ ਤਾਂ ਉਹਦੇ ਅੰਦਰ ਭੁੱਖ ਤਲਬ ਕਰ ਦਿੰਦੇ ਆ ਵੀ ਤੂੰ ਕੀ ਕਰਨ ਡਿਆ, ਬਲਕਿ ਗਲਤ ਲਫ਼ਜ਼ ਨਹੀਂ ਕਿ ਕੁੱਤਿਆ ਇੱਧਰ ਨਹੀਂ ਇੱਧਰ ਆ, ਉਹ ਕਹਿੰਦਾ ਨਹੀਂ ਜਿੱਧਰ ਤੂੰ ਕਹਿੰਦਾ ਇਹ ਕੁੱਤੇ ਵਾਲਾ ਖਾਤਾ, ਥਾਂ ਥਾਂ ਸੁੰਘਦਾ ਨਾ, ਫਿਰ ਇੱਕ ਦਰ ਤੇ ਹੋ ਕੇ ਬਹਿ ਜਾ। ਉਹਨੂੰ ਵੀ ਅਹਿਸਾਸ ਹੋਊ ਵੀ ਇਹਨੇ ਯਾਰ ਕੁਛ ਸਵੇਰ ਦਾ ਖਾਧਾ ਕਿ ਨਹੀਂ ਖਾਧਾ, ਮੈਨੂੰ ਕੁਛ ਪਾਉਣਾ। ਬਿਲਕੁਲ, ਤੇ ਜੇ ਕਿਸੇ ਦੇ ਦਰਦਾ ਨਹੀਂ ਨਾ ਹੈਗਾ ਤੇ ਫਿਰ ਦਰ ਦਰ ਜੋ ਗਈ ਹੈ ਯਾਰ। ਵਾਹ ਵਾਹ,
ਵਾਹ ਵਾਹ ਬਾਬਿਓ ਵਾਹ ਵਾਹ। ਇਹਦੇ ਨਾਲ ਹੀ ਅਸੀਂ ਸੱਜਣਾ ਮਿੱਤਰਾਂ ਬੇਲੀਆਂ ਕੋਲੋਂ ਸਹੇਲੀਆਂ ਕੋਲੋਂ ਇਜਾਜ਼ਤਾਂ ਲੈਂਦੇ ਹਾਂ। ਬਾਬਾ ਜੀ ਦੀਆਂ ਗੱਲਾਂ ਕਿਸ ਤਰ੍ਹਾਂ ਦੀਆਂ ਲੱਗੀਆਂ? ਉਜ਼ੈਰ ਰਸ਼ੀਦ 103 ਫੇਸਬੁੱਕ ਆਈਡੀ, ਉਜ਼ੈਰ ਰਸ਼ੀਦ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ ਅਤੇ ਇਸ ਵੀਡੀਓ ਸ਼ੋਅ ਜਿਹੜਾ ਹੈ, ਇਹ ਪ੍ਰੋਗਰਾਮ ਦਾ ਜਿਹੜਾ ਵੀਡੀਓ ਹੈ, ਇਹ ਤੁਸੀਂ ਮੇਰੀ ਆਈਡੀ 'ਤੇ ਅਸੀਂ ਪ੍ਰੋਫਾਈਲ 'ਤੇ ਅਤੇ ਚੈਨਲ 'ਤੇ ਸ਼ੇਅਰ ਕਰ ਦਾਂਗੇ। ਜੀ ਬਾਬੇ, ਇੱਕ ਆਰਜ਼ੂ ਆ ਮੇਰੀ ਜ਼ੈਰ ਸਾਹਿਬ, ਜਿੰਨੇ ਵੀ ਸੁਣਨ ਵਾਲੇ ਦੋਸਤ ਨੇ ਜੀ ਜਾਂ ਮੇਰੀਆਂ ਬੀਬੀਆਂ ਭੈਣਾਂ, ਕੋਸ਼ਿਸ਼ ਕਰਨਾ ਕਿ ਮੈਂ ਜਿੰਨੀਆਂ ਵੀ ਕੀਤੀਆਂ ਨਾ, ਅਗਰ ਕੋਈ ਵੀ ਕਿਸੇ ਦੀ ਗੱਲ ਦੀ ਸਮਝ 'ਚ ਆ ਜਾਏ ਅਤੇ ਉਹ 'ਤੇ ਗੌਰ ਕਰਕੇ ਖਲੋ ਜਾਏ, ਮੈਂ ਇਹ ਮਹਿਸੂਸ ਕਰਾਂਗਾ ਕਿ ਮੈਨੂੰ ਮੇਰੀ ਗੱਲ ਦਾ ਮੁਆਵਜ਼ਾ ਮਿਲ ਗਿਆ। ਆਲਾ ਮੁਆਵਜ਼ਾ ਇਹੀ ਆ ਕਿ ਅਗਰ ਕੋਈ ਅਮਲ ਕਰ ਗਿਆ, ਉਸ ਜ਼ਾਤ ਨੂੰ ਬਾਅਦ ਮੰਨਿਆ ਔਰ ਆਪਣੇ ਕਰੀਬ ਤਰ ਕਰੀਬ ਜਾਣਿਆ, ਕਿਸੇ ਨੂੰ ਹਕਾਰਤ ਦੀ ਨਿਗਾਹ ਨਾਲ ਨਹੀਂ, ਮੁਹੱਬਤ ਦੀ ਨਿਗਾਹ ਨਾਲ ਦੇਖਿਆ, ਅੱਲਾ ਦੀ ਜ਼ਾਤ ਨੂੰ ਮੱਦੇਨਜ਼ਰ ਰੱਖ ਕੇ ਅਗਰ ਕਿਸੇ ਨੇ ਇਹ ਕਰ ਲਿਆ, ਮੈਂ ਮਹਿਸੂਸ ਕਰਾਂਗਾ ਕਿ ਮੇਰੇ ਆਉਣ ਦਾ ਮੈਨੂੰ ਮੁਆਵਜ਼ਾ ਮਿਲੇ। ਵਾਹ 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 ਜੀ ਬਾਬਾ ਜੀ, ਜ਼ਰੂਰ ਇਨਸ਼ਾਅੱਲਾ ਜ਼ਰੂਰ ਲੋਕ ਐਸਾ ਕਰਨਗੇ। ਵੈਸੇ ਤਾਂ ਬਾਹਰ ਜਿਹੜੇ ਸੁਣਨ ਵਾਲੇ ਨੇ ਬਹੁਤ ਅੱਛੇ ਲੋਕ ਨੇ। ਆਪਣਾ ਬਹੁਤ ਖਿਆਲ ਰੱਖਣਾ ਸੱਜਣੋ, ਬਾਬੇ ਬਹੁਤ ਸ਼ੁਕਰੀਆ। ਆਪਣਾ ਬਹੁਤ ਖਿਆਲ ਰੱਖਣਾ ਅਤੇ ਉਹਨਾਂ ਦਾ ਵੀ ਬਹੁਤ ਖਿਆਲ ਰੱਖਣਾ ਜਿਹਨਾਂ ਦਾ ਕੋਈ ਖਿਆਲ ਨਹੀਂ ਰੱਖਦਾ। ਰੱਬ ਰੱਬ ਰੱਖ।